ਸਤਿ ਸ਼੍ਰੀ ਅਕਾਲ। ਵਰਲਡ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਿੰਦਰ ਸਿੰਘ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਛੱਬੀ ਦਿਨ ਬਾਅਦ ਵੀ ਇਜ਼ਰਾਈਲ ਹਮਾਸ ਯੁੱਧ ਜਾਰੀ। ਗਾਜ਼ਾ ਦੇ ਸ਼ਰਨਾਰਥੀ ਕੈਂਪ ਉੱਤੇ ਹਮਲਾ, 195 ਫਲਸਤੀਨੀਆਂ ਸਮੇਤ 2 ਕਮਾਂਡਰਾਂ ਦੀ ਮੌਤ। ਮਹਿੰਗਾਈ ਅਤੇ ਆਰਥਿਕ ਝਟਕੇ ਨੂੰ ਘਟਾਉਣ ਲਈ ਜਾਪਾਨ ਸਰਕਾਰ ਦਾ ਵੱਡਾ ਫੈਸਲਾ। 17 ਟ੍ਰਿਲੀਅਨ ਯੇਨ ਤੋਂ ਵੱਧ ਖਰਚ ਕਰੇਗੀ ਸਰਕਾਰ। ਟੈਕਸ ਦੇ ਵਿੱਚ ਕਟੌਤੀ ਵੀ ਸ਼ਾਮਲ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਝਟਕਾ। ਸ਼ਰਾਬ ਘੁਟਾਲਾ ਮਾਮਲੇ ਵਿੱਚ ਭੇਜਿਆ ਗਿਆ ਸੰਮਨ। ਆਪ ਨੇ ਦੱਸਿਆ ਰਾਜਨੀਤੀ ਤੋਂ ਪ੍ਰੇਰਿਤ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਇਜ਼ਰਾਈਲ ਹਮਾਸ ਯੁੱਧ ਕਾਰਨ ਹੁਣ ਤੱਕ ਵੱਡੀ ਗਿਣਤੀ ਵਿੱਚ ਹਜ਼ਾਰਾਂ ਲੋਕਾਂ ਦੇ ਮਾਰੇ ਜਾਣ ਦੀ ਖਬਰ ਹੈ। ਗਾਜ਼ਾ ਦੇ ਸ਼ਰਨਾਰਥੀ ਕੈਂਪ ਉੱਤੇ ਇਜ਼ਰਾਈਲ ਹਮਲੇ ਦੇ ਵਿੱਚ 195 ਫਲਸਤੀਨੀਆਂ ਅਤੇ ਹਮਾਸ ਦੇ 2 ਕਮਾਂਡਰਾਂ ਦੇ ਮਾਰੇ ਜਾਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਇਸ ਵਜ੍ਹਾ ਨਾਲ ਜ਼ਿਆਦਾ ਵਿਦੇਸ਼ੀ ਨਾਗਰਿਕ ਗਾਜ਼ਾ ਪੱਟੀ ਨੂੰ ਛੱਡਣ ਲਈ ਤਿਆਰ ਹੋ ਚੁੱਕੇ ਨੇ। ਹਮਾਸ ਵੱਲੋਂ ਇਜ਼ਰਾਈਲ ਹਮਲੇ ਵਿੱਚ 195 ਫਲਸਤੀਨੀਆਂ ਦੀ ਮੌਤ ਹੋਣ ਦਾ ਦਾਅਵਾ ਕੀਤੇ ਜਾਣ ਮਗਰੋਂ ਸੰਯੁਕਤ ਰਾਸ਼ਟਰ ਮਨੁੱਖੀ ਅਧਿਕਾਰੀਆਂ ਨੇ ਇਸ ਨੂੰ ਯੁੱਧ ਅਪਰਾਧ ਕਰਾਰ ਦਿੱਤਾ। ਗਾਜ਼ਾ ਛੱਡਣ ਵਾਲੇ ਵਿਦੇਸ਼ੀਆਂ ਵਿੱਚ ਜ਼ਿਆਦਾਤਰ ਆਸਟਰੀਆ, ਬੁਲਗਾਰੀਆ, ਚੈੱਕ ਗਣਰਾਜ, ਫਿਨਲੈਂਡ, ਇੰਡੋਨੇਸ਼ੀਆ, ਇਟਲੀ, ਜਾਪਾਨ, ਜਾਰਡਨ, ਯੂਨਾਈਟਿਡ ਕਿੰਗਡਮ ਅਤੇ ਅਮਰੀਕਾ ਦੇ ਪਾਸਪੋਰਟ ਧਾਰਕ ਸ਼ਾਮਲ ਹਨ। ਗਾਜ਼ਾ ਸਰਹੱਦ ਅਧਿਕਾਰੀਆਂ ਨੇ ਕਿਹਾ ਹੈ ਕਿ ਬਾਰਡਰ ਵੀਰਵਾਰ ਤੋਂ ਮੁੜ ਖੁੱਲ੍ਹ ਜਾਵੇਗਾ ਤਾਂ ਕਿ ਵਿਦੇਸ਼ੀ ਬਾਹਰ ਨਿਕਲ ਸਕਣ। ਇੱਕ ਸੂਤਰ ਨੇ ਕਿਹਾ ਹੈ ਕਿ ਲਗਭਗ 7500 ਵਿਦੇਸ਼ੀ ਪਾਸਪੋਰਟ ਧਾਰਕ ਲਗਭਗ 2 ਹਫ਼ਤਿਆਂ ਵਿੱਚ ਗਾਜ਼ਾ ਛੱਡ ਦੇਣਗੇ। ਦੱਸਣਯੋਗ ਹੈ ਕਿ ਬੀਤੀ 7 ਅਕਤੂਬਰ ਨੂੰ ਹਮਾਸ ਦੇ ਲੜਾਕਿਆਂ ਵੱਲੋਂ ਦੱਖਣੀ ਇਜ਼ਰਾਈਲ ਉੱਤੇ ਇੱਕੋ ਸਮੇਂ 5000 ਰਾਕੇਟਾਂ ਦੇ ਨਾਲ ਹਮਲਾ ਕੀਤਾ ਗਿਆ ਸੀ। ਸਰਹੱਦ ਪਾਰ ਦੀ ਹਿੰਸਾ ਤੋਂ ਬਾਅਦ ਇਜ਼ਰਾਈਲ ਨੇ ਇਸਲਾਮਿਕ ਸਮੂਹ ਨੂੰ ਜੜੋਂ ਉਖਾੜਨ ਦੀ ਆਪਣੀ ਮੁਹਿੰਮ ਦੇ ਵਿੱਚ ਹਮਾਸ ਦੇ ਲੜਾਕਿਆਂ ਵਿਰੁੱਧ ਹਮਲੇ ਸ਼ੁਰੂ ਕੀਤੇ ਸਨ। ਗਾਜ਼ਾ ਵਿੱਚ ਜ਼ਮੀਨ, ਸਮੁੰਦਰ ਅਤੇ ਹਵਾ ਤੋਂ ਬੰਬਾਰੀ ਕੀਤੀ ਜਾ ਰਹੀ ਹੈ। ਇਜ਼ਰਾਈਲ ਨੇ ਕਿਹਾ ਹੈ ਕਿ ਹਮਾਸ ਨੇ ਆਪਣੇ ਹੀ 1400 ਲੋਕਾਂ ਨੂੰ ਮਾਰਿਆ ਹੈ, ਉਹ ਵੀ ਜ਼ਿਆਦਾਤਰ ਆਮ ਨਾਗਰਿਕ, ਅਤੇ 200 ਤੋਂ ਵੱਧ ਲੋਕਾਂ ਨੂੰ ਬੰਧਕ ਬਣਾਇਆ ਗਿਆ ਹੈ। ਫਲਸਤੀਨੀ ਰੈੱਡ ਕ੍ਰਿਸੈਂਟ ਨੇ ਕਿਹਾ ਹੈ ਕਿ ਸੰਘਣੀ ਆਬਾਦੀ ਵਾਲੇ ਗਾਜ਼ਾ ਸ਼ਹਿਰ ਦੇ ਅਲ ਕੁਦਸ ਹਸਪਤਾਲ ਦੇ ਆਲੇ ਦੁਆਲੇ ਸਵੇਰੇ ਸ਼ਕਤੀਸ਼ਾਲੀ ਧਮਾਕੇ ਸੁਣੇ ਗਏ। ਇਜ਼ਰਾਈਲੀ ਅਧਿਕਾਰੀਆਂ ਨੇ ਪਹਿਲਾਂ ਹੀ ਹਸਪਤਾਲ ਨੂੰ ਤੁਰੰਤ ਖਾਲੀ ਕਰਨ ਦੀ ਚੇਤਾਵਨੀ ਦਿੱਤੀ ਸੀ, ਜਿਸ ਬਾਰੇ ਸੰਯੁਕਤ ਰਾਸ਼ਟਰ ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਮਰੀਜ਼ਾਂ ਨੂੰ ਖਤਰੇ ਵਿੱਚ ਪਾਏ ਬਿਨਾਂ ਅਜਿਹਾ ਕਰਨਾ ਸੰਭਵ ਹੈ। ਦੱਸ ਦਈਏ ਕਿ ਇਜ਼ਰਾਈਲ ਦੇ ਵੱਲੋਂ ਲਗਾਤਾਰ ਫਲਸਤੀਨੀਆਂ ਉੱਤੇ ਜ਼ੁਲਮ ਕੀਤੇ ਜਾ ਰਹੇ ਨੇ। ਜਾਪਾਨ ਦੇ ਪ੍ਰਧਾਨ ਮੰਤਰੀ ਨੇ ਲਗਾਤਾਰ ਵੱਧ ਰਹੇ ਮਹਿੰਗਾਈ ਦੇ ਆਰਥਿਕ ਝਟਕੇ ਨੂੰ ਘਟਾਉਣ ਦੇ ਲਈ ਅਹਿਮ ਫੈਸਲਾ ਲਿਆ ਹੈ। ਜਾਪਾਨ ਦੇ ਪ੍ਰਧਾਨ ਮੰਤਰੀ ਫੂਮੀਓ ਕਿਸ਼ਿਦਾ ਨੇ ਕਿਹਾ ਹੈ ਕਿ ਸਰਕਾਰ ਵੱਧ ਰਹੀ ਮਹਿੰਗਾਈ ਤੋਂ ਆਰਥਿਕ ਝਟਕੇ ਨੂੰ ਘਟਾਉਣ ਦੇ ਲਈ ਉਪਾਵਾਂ ਦੇ ਪੈਕੇਜ ਦੇ ਵਿੱਚ 17 ਟ੍ਰਿਲੀਅਨ ਯੇਨ ਤੋਂ ਵੱਧ ਖਰਚ ਕਰੇਗੀ, ਜਿਸ ਦੇ ਵਿੱਚ ਟੈਕਸ ਦੇ ਵਿੱਚ ਕਟੌਤੀ ਸ਼ਾਮਲ ਹੋਵੇਗੀ। ਰਾਈਟਰਸ ਦੀ ਇੱਕ ਰਿਪੋਰਟ ਦੇ ਅਨੁਸਾਰ ਸਰਕਾਰ ਪੈਕੇਜ ਦੇ ਲਈ 17 ਟ੍ਰਿਲੀਅਨ ਯੇਨ ਤੋਂ ਵੱਧ ਖਰਚ ਕਰਨ ਉੱਤੇ ਵਿਚਾਰ ਕਰ ਰਹੀ ਹੈ, ਜਿਸ ਦੇ ਵਿੱਚ ਆਮਦਨੀ ਅਤੇ ਰਿਹਾਇਸ਼ੀ ਟੈਕਸਾਂ ਦੇ ਨਾਲ ਗੈਸੋਲੀਨ ਅਤੇ ਉਪਯੋਗਤਾ ਬਿੱਲਾਂ ਨੂੰ ਰੋਕਣ ਲਈ ਸਬਸਿਡੀਆਂ ਦੇ ਵਿੱਚ ਅਸਥਾਈ ਕਟੌਤੀ ਸ਼ਾਮਲ ਹੋਵੇਗੀ। ਸੂਤਰਾਂ ਮੁਤਾਬਕ ਖਰਚੇ ਦੇ ਹਿੱਸੇ ਨੂੰ ਫੰਡ ਦੇਣ ਲਈ ਸਰਕਾਰ 13.1 ਟ੍ਰਿਲੀਅਨ ਯੇਨ ਦੇ ਮੌਜੂਦਾ ਵਿੱਤੀ ਸਾਲ ਲਈ ਇੱਕ ਪੂਰਕ ਬਜਟ ਤਿਆਰ ਕਰੇਗੀ। ਇਸ ਦੇ ਵਿੱਚ ਪ੍ਰਤੀ ਵਿਅਕਤੀ 40,000 ਯੇਨ ਦੀ ਆਮਦਨ ਅਤੇ ਰਿਹਾਇਸ਼ੀ ਟੈਕਸ ਦੇ ਵਿੱਚ ਕਟੌਤੀ ਅਤੇ ਘੱਟ ਆਮਦਨੀ ਵਾਲੇ ਪਰਿਵਾਰਾਂ ਨੂੰ 70,000 ਯੇਨ ਨਕਦ ਹੈਂਡ ਆਊਟਸ ਸ਼ਾਮਲ ਹਨ। ਕੱਚੇ ਮਾਲ ਦੀਆਂ ਵਧਦੀਆਂ ਕੀਮਤਾਂ ਦੇ ਕਾਰਨ ਮਹਿੰਗਾਈ 1 ਸਾਲ ਤੋਂ ਵੱਧ ਸਮੇਂ ਲਈ ਕੇਂਦਰੀ ਬੈਂਕ ਦੇ 2% ਦੇ ਟੀਚੇ ਤੋਂ ਉੱਪਰ ਰਹੀ ਹੈ। ਖਪਤ ਉੱਤੇ ਤੋਲਣ ਅਤੇ ਕੋਵਿਡ-19 ਦੁਆਰਾ ਛੱਡੇ ਗਏ ਦਾਗਾਂ ਤੋਂ ਦੇਰੀ ਨਾਲ ਰਿਕਵਰੀ ਕਰਨ ਵਾਲੀ ਅਰਥ-ਵਿਵਸਥਾ ਦੇ ਦ੍ਰਿਸ਼ਟੀਕੋਣ ਉੱਤੇ ਬੱਦਲ ਛਾ ਗਏ ਨੇ। ਦੁਨੀਆ ਦੀ ਤੀਜੀ ਸਭ ਤੋਂ ਵੱਡੀ ਅਰਥ-ਵਿਵਸਥਾ ਦੇ ਵੋਟਰਾਂ ਨੂੰ ਯੂਕਰੇਨ ਯੁੱਧ ਤੋਂ ਬਾਅਦ ਵਧਦੀਆਂ ਕੀਮਤਾਂ ਦੁਆਰਾ ਨਿਚੋੜਿਆ ਗਿਆ, ਜਦੋਂ ਕਿ ਕਿਸ਼ਦਾ ਦੀਆਂ ਪੋਲ ਰੇਟਿੰਗਾਂ 2021 ਵਿੱਚ ਅਹੁਦਾ ਸੰਭਾਲਣ ਤੋਂ ਬਾਅਦ ਸਭ ਤੋਂ ਹੇਠਲੇ ਪੱਧਰ ਉੱਤੇ ਹਨ। ਪਾਕਿਸਤਾਨ ਅੰਦਰ ਵੱਡੀ ਗਿਣਤੀ ਵਿੱਚ ਰਹਿ ਰਹੇ ਅਫਗਾਨ ਨਾਗਰਿਕਾਂ ਨੂੰ ਪਾਕਿਸਤਾਨ ਸਰਕਾਰ ਨੇ ਇਨ੍ਹਾਂ ਅਫਗਾਨ ਨਾਗਰਿਕਾਂ ਦੀ ਦੇਸ਼ ਵਾਪਸੀ ਲਈ ਸਮਾਂ ਸੀਮਾ ਤੈਅ ਕਰ ਦਿੱਤੀ ਸੀ। ਸਮਾਂ ਸੀਮਾ ਖਤਮ ਹੋਣ ਤੋਂ ਬਾਅਦ ਸੁਰੱਖਿਆ ਬਲਾਂ ਨੇ ਅਜਿਹੇ ਕਈ ਲੋਕਾਂ ਖਿਲਾਫ ਕਾਰਵਾਈ ਕੀਤੀ ਅਤੇ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਤੇ ਦਰਜਨਾਂ ਅਫਗਾਨ ਨਾਗਰਿਕਾਂ ਨੂੰ ਦੇਸ਼ ਤੋਂ ਬਾਹਰ
ਕੱਢ ਦਿੱਤਾ ਗਿਆ। ਇਸਲਾਮਾਬਾਦ ਮੁਤਾਬਕ ਇਹ ਕਾਰਵਾਈ ਨਵੀਂ ਪ੍ਰਵਾਸੀ ਵਿਰੋਧੀ ਮੁਹਿੰਮ ਦੇ ਹਿੱਸੇ ਵਜੋਂ ਕੀਤੀ ਗਈ ਹੈ, ਜਿਸ ਦੇ ਵਿੱਚ ਸਾਰੇ ਗੈਰ ਦਸਤਾਵੇਜ਼ ਜਾਂ ਗੈਰ ਰਜਿਸਟਰਡ ਵਿਦੇਸ਼ੀਆਂ ਨੂੰ ਨਿਸ਼ਾਨਾ ਬਣਾਇਆ ਗਿਆ। ਇਸ ਨਾਲ 20 ਲੱਖ ਅਫਗਾਨ ਨਾਗਰਿਕ ਪ੍ਰਭਾਵਿਤ ਹੋਣਗੇ ਜੋ ਬਿਨਾਂ ਦਸਤਾਵੇਜ਼ਾਂ ਦੇ ਪਾਕਿਸਤਾਨ ਦੇ ਵਿੱਚ ਰਹਿ ਰਹੇ ਨੇ। ਸੰਯੁਕਤ ਰਾਸ਼ਟਰ ਦੀਆਂ ਏਜੰਸੀਆਂ, ਮਨੁੱਖੀ ਅਧਿਕਾਰ ਕਾਰਕੁਨਾਂ ਅਤੇ ਅਫਗਾਨਿਸਤਾਨ ਦੇ ਵਿੱਚ ਤਾਲਿਬਾਨ ਦੀ ਅਗਵਾਈ ਵਾਲੇ ਪ੍ਰਸ਼ਾਸਨ ਨੇ ਇਸ ਮੁਹਿੰਮ ਦੀ ਆਲੋਚਨਾ ਕੀਤੀ ਹੈ। अब जो आज हमने जब कार्रवाई स्टार्ट की तो जिनका डाटा हमने इकट्ठा किया था तो हमने देखा बहुत सारे लोग मैक्सिमम जा चुके हैं, उनके घर खाली हैं। जो लोग रह गए, जैसे आज हमने 450 लोगों को आज किया है, इसी तरह नेक्स्ट डे हम अपनी कार्रवाई करेंगे और 13,759 कंप्लीट करेंगे। ये हमारा फ़ेज़ 1 है। आपका शनाख्त कार्ड था सर ओरिजिनल, इसका 2 बच्चे मैदान चौक में उसने पकड़ा है बिजली घर ताड़ने वाले ने। एक 15 साल है, एक 16 साल है। हम ताड़ने पे गया, ताड़ने वाले नहीं छोड़ा है, पुलिस वाले मनमानी कर रहा है, बस उसका मर्जी है। जो आदमी उसको नज़र में गया उसको पकड़ता है, उठाता है। इवन इन लोगों ने जो अंडर 8 बच्चे जो बेफाम होल्डर है उनको भी लेके आए, बेफाम वाले को भी लेके आए और POC कार्ड वाले को भी लेके आए, ACC कार्ड वाले को भी लेके आए। मेरी DSP से बात हुई, 2 DSP से। मैंने कहा ये तो वैलिड कार्ड है, ये इंटीरियर मिनिस्टर ने ये डिक्लेयर किया है कि जो POC कार्ड होल्डर है, ACC कार्ड होल्डर है, उनको कुछ नहीं कराया जाएगा। उसके बावजूद लोगों को बेजा तंग कर रहे, लोगों को लेकर ख़वातीन को लेकर। फ्रांस के विकास राज मंत्री क्राइसोला ਜ਼ਚਾਰੋਪੋਲੂ ਨੇ ਫਰਾਂਸੀਸੀ ਭਾਸ਼ਾ ਨੂੰ ਲੈ ਕੇ ਭਾਰਤ ਅਤੇ ਫਰਾਂਸ ਦਰਮਿਆਨ ਸੰਭਾਵਿਤ ਸਹਿਯੋਗ ਬਾਰੇ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਫ੍ਰੈਂਚ ਭਾਸ਼ਾ ਹਰ ਕਿਸੇ ਦੀ ਹੈ ਅਤੇ ਇਹ ਮੌਕੇ ਦੀ ਭਾਸ਼ਾ ਹੈ ਅਤੇ ਭਾਰਤ ਵਿੱਚ ਬਹੁਤ ਸਾਰੇ ਲੋਕ ਫ੍ਰੈਂਚ ਸਿੱਖਣਾ ਚਾਹੁੰਦੇ ਨੇ। ਹੁਣ ਭਾਰਤ ਅਤੇ ਫਰਾਂਸ ਸਰਕਾਰ ਫ੍ਰੈਂਚ ਭਾਸ਼ਾ ਲਈ ਮਿਲ ਕੇ ਕੰਮ ਕਰਨਗੀਆਂ। Yes, thank you very much. It's the third time that I'm visiting India. I came because we have a very strong partnership, as you know. I came today to here in Alliance Française to have a discussion with students, from Indian students who decide to learn French. We have something in common. French is not my tongue language. Also, if I'm Minister of the French Republic and also Francophonie, so we exchange, and I said to them what I am saying to everybody, that French is a language of opportunities, economic opportunities, scientific exchanges, cultural, and I'm an example. I became Minister of the French Republic. And because many years ago, when I was 10 years old, I decided to learn French. So here we are. And in India, there are many people and young people who want to learn. We have 15 Alliance Française, and there are new projects. And I'm very happy to see this will of the youth for the language that doesn't belong to French people. The French language belongs to everybody. ਭਾਰਤ ਅਤੇ ਯੂਰਪੀਅਨ ਯੂਨੀਅਨ ਸਮੇਤ 27 ਹੋਰ ਦੇਸ਼ਾਂ ਨੇ ਬ੍ਰਿਟੇਨ ਦੇ ਵਿੱਚ ਇੱਕ ਮੀਟਿੰਗ ਦੌਰਾਨ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਜੁੜੇ ਜ਼ੋਖਮਾਂ ਦਾ ਮੁਲਾਂਕਣ ਕਰਨ ਲਈ ਮਿਲ ਕੇ ਕੰਮ ਕਰਨ ਦਾ ਵਾਅਦਾ ਕਰਦੇ ਹੋਏ ਇੱਕ ਘੋਸ਼ਣਾ ਪੱਤਰ ਉੱਤੇ ਦਸਤਖਤ ਕੀਤੇ ਨੇ। ਇਸ ਮੀਟਿੰਗ ਦੇ ਵਿੱਚ ਨੁਮਾਇੰਦਗੀ ਕਰਨ ਵਾਲੇ ਦੇਸ਼ਾਂ ਵਿੱਚ ਆਸਟ੍ਰੇਲੀਆ, ਬ੍ਰਾਜ਼ੀਲ, ਕੈਨੇਡਾ, ਚਿਲੀ, ਚੀਨ, ਫਰਾਂਸ, ਜਰਮਨੀ, ਭਾਰਤ, ਇੰਡੋਨੇਸ਼ੀਆ, ਆਇਰਲੈਂਡ, ਇਜ਼ਰਾਈਲ, ਇਟਲੀ, ਜਾਪਾਨ, ਕੀਨੀਆ, ਸਾਊਦੀ ਅਰਬ, ਨੀਦਰਲੈਂਡ, ਨਾਈਜੀਰੀਆ, ਫਿਲੀਪੀਨਜ਼, ਕੋਰੀਆ ਦੇਸ਼ ਸ਼ਾਮਲ ਹਨ। ਰਵਾਂਡਾ ਗਣਰਾਜ, ਸਿੰਗਾਪੁਰ, ਸਪੇਨ, ਸਵਿਟਜ਼ਰਲੈਂਡ, ਤੁਰਕੀ, ਯੂਕਰੇਨ, ਸੰਯੁਕਤ ਅਰਬ ਅਮੀਰਾਤ, ਯੂਨਾਈਟਿਡ ਕਿੰਗਡਮ ਆਫ ਗ੍ਰੇਟ ਬ੍ਰਿਟੇਨ ਅਤੇ ਉੱਤਰੀ ਆਇਰਲੈਂਡ, ਸੰਯੁਕਤ ਰਾਜ ਅਤੇ ਯੂਰਪੀਅਨ ਯੂਨੀਅਨ ਨੇ ਅਤੇ UK ਸਰਕਾਰ ਨੇ ਦਾ ਬਲੈਚਲੇ ਘੋਸ਼ਣਾ ਸਿਰਲੇਖ ਵਾਲਾ ਇੱਕ ਬਿਆਨ ਜਾਰੀ ਕੀਤਾ, ਜਿਸ ਉੱਤੇ ਯੂਰਪੀ ਸੰਘ ਸਮੇਤ 28 ਭਾਗੀਦਾਰੀ ਦੇਸ਼ਾਂ ਦੇ ਪ੍ਰਤੀਨਿਧਾਂ ਦੁਆਰਾ ਦਸਤਖਤ ਕੀਤੇ ਗਏ ਸਨ। ਇਸ ਦੇ ਵਿੱਚ ਰੋਜ਼ਾਨਾ ਰੂਟੀਨ ਦੇ ਵੱਖ-ਵੱਖ ਖੇਤਰਾਂ ਵਿੱਚ ਜਿਵੇਂ ਕਿ ਰਿਹਾਇਸ਼, ਰੁਜ਼ਗਾਰ, ਆਵਾਜਾਈ, ਸਿੱਖਿਆ, ਸਿਹਤ, ਪਹੁੰਚ, ਨਿਆਂ ਦੇ ਵਿੱਚ AI ਪ੍ਰਣਾਲੀਆਂ ਦੀ ਮਹੱਤਤਾ ਨੂੰ ਵੀ ਨੋਟ ਕੀਤਾ ਗਿਆ। ਇਹਨਾਂ ਦੀ ਵਰਤੋਂ ਵਿੱਚ ਵਾਧਾ ਦੇਖਣ ਦੀ ਸੰਭਾਵਨਾ ਪ੍ਰਗਟਾਈ ਗਈ ਹੈ। And here we are for the first time really in human history with something that's going to be far more intelligent than us. It's one of the existential risks that we face, and it's potentially the most pressing one. I firmly believe that we must be guided by a common set
of understandings among nations, from AI-enabled cyber attacks at a scale beyond anything we've seen before, to AI-formulated bioweapons that could endanger the lives of millions of people. These threats are often referred to as the existential threats of AI, because, of course, they could endanger the very existence of humanity. ਸਾਈਕਲਿਸਟ ਅੰਨਾ ਮੋਰੀਆ ਵਿਲਸਨ ਨੂੰ ਗੋਲੀ ਮਾਰਨ ਅਤੇ ਦੇਸ਼ ਤੋਂ ਭੱਜਣ ਦੀ ਦੋਸ਼ੀ ਔਰਤ ਦੇ ਕਤਲ ਦੇ ਮੁਕੱਦਮੇ ਦੀ ਸੁਣਵਾਈ ਸ਼ੁਰੂ ਹੋ ਚੁੱਕੀ ਹੈ। 11 ਮਈ 2022 ਦੀ ਰਾਤ ਨੂੰ ਪੇਸ਼ੇਵਰ ਸਾਈਕਲਿਸਟ ਅੰਨਾ ਮੋਰੀਆ ਵਿਲਸਨ ਨੂੰ ਟੈਕਸਾਸ ਦੇ ਇੱਕ ਦੋਸਤ ਦੇ ਘਰ ਦੇ ਵਿੱਚ ਗੋਲੀ ਮਾਰ ਦਿੱਤੀ ਗਈ ਸੀ। ਪੁਲਿਸ ਨੇ ਕੈਟਲਿਨ ਮੈਰੀ ਆਰਮਸਟਰਾਂਗ ਉੱਤੇ ਵਿਲਸਨ ਦਾ ਪਿੱਛਾ ਕਰਨ ਅਤੇ ਕਤਲ ਕਰਨ ਦਾ ਦੋਸ਼ ਲਗਾਇਆ। ਪੁਲਿਸ ਦਾ ਕਹਿਣਾ ਹੈ ਕਿ ਇਹ ਕਤਲ ਪਿਆਰ ਵਿੱਚ ਈਰਖਾ ਦੇ ਚੱਲਦਿਆਂ ਕੀਤਾ ਗਿਆ ਸੀ। ਇਹ ਲਵ ਟ੍ਰਾਈਐਂਗਲ ਦਾ ਮਾਮਲਾ ਦੱਸਿਆ ਜਾ ਰਿਹਾ ਹੈ। Thank you, Your Honor. You won't hear, and you didn't hear, about any camera footage showing Caitlin Armstrong at the scene of this shooting. Despite there being tons of cameras in the area, and you heard opening statements about all the cameras that were in the immediate vicinity of the scene of that shooting, not one captures Caitlin Armstrong at that scene, because there isn't any. You did not hear about any direct evidence showing Caitlin Armstrong is responsible for this crime, because there isn't any. Now you will hear at the time Caitlin left Austin to go to New York and then to Costa Rica, she would have no reason to know about any warrant that was present in this case. That the Austin Police Department told her she was free to go. She was free to go. That's what you will hear. You will hear that Kate is passionate about traveling, she's passionate about yoga. And you're going to hear that she was totally comfortable traveling to far-off locations that intrigued her at the drop of a hat, on a moment's notice. That's what you'll hear. And you'll hear in the days following the shooting, weird things were happening to Kate at her home, documented things that would cause a reasonable person to fear for their safety, and that ultimately led to her decision to leave Austin. And you're going to hear people among us who are weak to begin with, who are troubled to begin with, who are damaged to begin with, are more likely to fall into that kind of state of reaction. ਦਿੱਲੀ ਦੀ ਹਵਾ ਦੀ ਗੁਣਵੱਤਾ ਹਰ ਗੁਜ਼ਰਦੇ ਦਿਨ ਦੇ ਨਾਲ ਵਿਗੜਦੀ ਜਾ ਰਹੀ ਹੈ। ਭਾਰਤ ਵਿੱਚ ਅਮਰੀਕੀ ਰਾਜਦੂਤ ਐਰਿਕ ਗਾਰਸੇਟੀ ਨੇ ਉਸ ਸਮੇਂ ਨੂੰ ਯਾਦ ਕੀਤਾ ਜਦੋਂ ਲਾਸ ਐਂਜਲਸ ਦੀ ਹਵਾ ਵੀ ਦਿੱਲੀ ਦੀ ਤਰ੍ਹਾਂ ਹੀ ਪ੍ਰਦੂਸ਼ਿਤ ਸੀ। ਉਹਨਾਂ ਆਖਿਆ ਕਿ ਸਾਨੂੰ ਸਾਡੇ ਅਧਿਆਪਕਾਂ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਸੀ ਕਿ ਤੁਸੀਂ ਖੇਡਣ ਲਈ ਬਾਹਰ ਨਹੀਂ ਜਾ ਸਕਦੇ। ਇਸੇ ਤਰ੍ਹਾਂ ਦਿੱਲੀ ਵਿੱਚ ਉਹਨਾਂ ਦੀ ਧੀ ਨੂੰ ਬਾਹਰ ਜਾ ਕੇ ਨਾ ਖੇਡਣ ਲਈ ਕਿਹਾ ਜਾ ਰਿਹਾ ਹੈ। 30-year-old council member, newly elected in the city of Los Angeles, the second largest city in America. And Los Angeles, unlike most cities, owns its own Department of Water and Power. It's the largest municipal utility in the United States of America. And at the time, it was predominantly a utility run on coal. We own power plants and interest in power plants around the western United States and built thousands of kilometers of power lines to connect from those remote places to Los Angeles to feed what had been a dusty outpost, a city that's older than Washington, D.C., but for many, as in the 20th century, it suddenly accelerated its growth, and it needed both water, and we won't talk about water here today, although that involves a lot of power in LA, and power in order to become that place that is now the manufacturing capital of America, aerospace capital, trade capital, obviously the creative capital, maybe not just of America, but of the world with Hollywood, and so much more prosperity. But in 2001, we looked at what was happening. On a day like this in Delhi, it brings back memories of growing up in Los Angeles, where the air was the most polluted air anywhere in America. Where, like today, we were given warnings by our teachers, you cannot go outside and play, just as my daughter was given by her teachers today as I dropped her off at school. The cancer cluster that was on my street, both parents, my sister have all thankfully survived cancer, but 8 times between the two of them,
and people who lived on our street right at the intersection of two main highways who breathed that lead-filled toxic air. So when we talk about that moment where we find ourselves, not just of a world that is addressing climate change, but also of the daily health impacts of those vulnerable communities or just of urban centers that India faces, that the world faces today, it brings me back to that year where we suddenly looked at a utility and said, how can we continue to spew the pollution that is choking our air? And also, at that point, we saw the evidence, because it had been a good 10 years of empirical evidence that it was also heating the world and changing our planet. ਆਸਟ੍ਰੇਲੀਆ ਪੁਲਿਸ ਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ ਜਿਸ ਉੱਤੇ ਕਾਫੀ ਗੰਭੀਰ ਇਲਜ਼ਾਮ ਨੇ। ਜਾਣਕਾਰੀ ਮੁਤਾਬਕ ਇਸ ਵਿਅਕਤੀ ਦੇ ਵੱਲੋਂ ਆਪਣੇ ਘਰ ਇੱਕ ਪਾਰਟੀ ਸੱਦੀ ਗਈ ਅਤੇ ਇਸ ਦੌਰਾਨ ਉਸਦੇ ਘਰ ਆਏ ਲੋਕਾਂ ਦੇ ਵੱਲੋਂ ਜਦੋਂ ਖਾਣਾ ਖਾਧਾ ਗਿਆ, ਮਸ਼ਰੂਮ ਖਾਧੇ ਗਏ ਤਾਂ ਉਹਨਾਂ ਦੀ ਮੌਤ ਹੋ ਗਈ ਹੈ। ਜਾਣਕਾਰੀ ਮੁਤਾਬਕ 3 ਮਹਿਮਾਨਾਂ ਦੀ ਮੌਤ ਹੋਈ ਹੈ ਤੇ ਚੌਥਾ ਆਪਣੀ ਜ਼ਿੰਦਗੀ ਲਈ ਲੜ ਰਿਹਾ ਸੀ। ਵਿਕਟੋਰੀਆ ਸਟੇਟ ਪੁਲਿਸ ਨੇ ਲਿਓਨਗਾਥਾ ਦੇ ਵਿੱਚ ਏਰਿਨ ਪੈਟਰਸਨ ਦੇ ਘਰ ਖੋਜ ਦੇ ਲਈ ਵਾਰੰਟ ਪ੍ਰਾਪਤ ਕੀਤੇ ਅਤੇ ਇਸ ਪਾਰਟੀ ਦੀ ਜਾਂਚ ਕਰਨੀ ਸ਼ੁਰੂ ਕੀਤੀ। ਇਹ ਲੰਚ ਪਾਰਟੀ 29 ਜੁਲਾਈ ਨੂੰ ਕੀਤੀ ਗਈ ਸੀ। ਅਗਲੇ ਦਿਨ ਸਾਰੇ 4 ਮਹਿਮਾਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਅਤੇ ਸਿਰਫ ਇਆਨ ਵਿਲਕਿੰਸਨ ਹੀ ਬਚ ਸਕਿਆ ਸੀ। Year-old female in relation to this incident, and a search warrant was subsequently executed at her residential address. This search is currently ongoing, and we are being assisted by the AFP's technology detector dogs. Homicide Squad investigators have previously interviewed this woman in relation to an incident that occurred on the 29th of July where 4 people fell ill following taking part in a meal at a private residence there in Leongatha. 3 of those people, Heather Wilkinson, Gail Patterson and Don Patterson, unfortunately passed away in hospital following taking part in that meal. The 4th person, Ian Wilkinson, was released from hospital in late September, and I understand that he continues to recover. Once the search of the premises is complete today, the female will be interviewed by Homicide Squad investigators. We will provide updates as the day progresses. Over the last 3 months, this investigation has been subject to incredibly intense levels of public scrutiny and curiosity. I cannot think of another investigation that has generated this level of media and public interest, not only here in Victoria, but also nationally and internationally. I think it's particularly important that we keep in mind that at the heart of this, 3 people have lost their lives. These are 3 people who, by all accounts, were much beloved in their communities and are greatly missed by their loved ones. These deaths also continue to have a significant impact on the media, on the immediate families of those involved, and I ask that people are particularly mindful of this over the coming days. In smaller communities such as Leongatha and Currumbara, ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਅੱਜ ਸ਼ਰਾਬ ਘੁਟਾਲਾ ਦੇ ਮਾਮਲੇ ਦੇ ਵਿੱਚ ਈਡੀ ਸਾਹਮਣੇ ਪੇਸ਼ ਹੋਣ ਲਈ ਸੰਮਣ ਮਿਲਿਆ ਹੈ। ਹਾਲਾਂਕਿ ਕੇਜਰੀਵਾਲ ਅੱਜ ਈਡੀ ਸਾਹਮਣੇ ਪੇਸ਼ ਨਹੀਂ ਹੋਣਗੇ, ਪਰ ਉਹਨਾਂ ਨੇ ਈਡੀ ਦੇ ਸੰਮਣ ਦਾ ਜਵਾਬ ਵੀ ਪੱਤਰ ਰਾਹੀਂ ਦਿੱਤਾ ਹੈ। ਅਰਵਿੰਦ ਕੇਜਰੀਵਾਲ ਨੇ ਆਪਣੇ ਪੱਤਰ ਦੇ ਵਿੱਚ ਈਡੀ ਦੇ ਸੰਮਣਾਂ ਨੂੰ ਰਾਜਨੀਤੀ ਤੋਂ ਪ੍ਰੇਰਿਤ ਅਤੇ ਗਲਤ ਕਰਾਰ ਦਿੱਤਾ ਹੈ। ਉਹਨਾਂ ਇਸ ਸੰਬੰਧੀ ਕੇਂਦਰ ਤੋਂ ਹੋਰ ਕਈ ਸਵਾਲ ਵੀ ਪੁੱਛੇ ਨੇ। ਆਮ ਆਦਮੀ ਪਾਰਟੀ ਦੇ ਲੀਡਰ ਸੌਰਵ ਭਾਰਦਵਾਜ ਨੇ ਕੇਂਦਰ ਸਰਕਾਰ ਖਿਲਾਫ ਆਪਣੀ ਪੜਾਸ ਕੱਢੀ ਹੈ। ਦੱਸ ਦਈਏ ਕਿ ਇਸ ਸਮੇਂ ਪੰਜਾਬ ਅਤੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਇਸ ਦੌਰਾਨ ਉਹਨਾਂ ਦੀ ਪਾਰਟੀ ਉੱਤੇ ਕਾਫੀ ਇਲਜ਼ਾਮ ਲੱਗਦੇ ਨੇ ਕਿ ਬੇਕਸੂਰ ਲੋਕਾਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਫੜਿਆ ਜਾ ਰਿਹਾ ਹੈ ਸਿਰਫ ਰਾਜਨੀਤੀ ਦੇ ਤੌਰ ਉੱਤੇ ਲਾਹਾ ਲੈਣ ਦੇ ਲਈ। बात सबको मालूम थी कि देश के लिए आपको सर्वोच्च बलिदान देना पड़ेगा और मुझे लगता है कि अब वो समय आ गया है कि आपको देश की खातिर सब कुछ देना पड़ेगा और हमारे नेता हों या कार्यकर्ता हों, जेल जाने से कोई नहीं डरता है। इतना साफ है कि अब केंद्र सरकार ने पूरा मन बना लिया है कि किसी तरीके से भी
बाय हुक बाय क्रुक आम आदमी पार्टी को खत्म किया जाए। आम आदमी पार्टी से सबसे ज्यादा परेशान है केंद्र सरकार। जितने हमले आम आदमी पार्टी पे हुए उतने हमले आज तक भारत के इतिहास पे किसी में नहीं हुए। तो अब सिर्फ ये मंशा है कि आम आदमी पार्टी को खत्म किया जाए। 170 मुकदमे किए गए हमारे विधायकों के ऊपर, कोई नहीं टूटा। कोई टूट के भारतीय जनता पार्टी में शामिल ना होने के लिए तैयार है, ना शामिल हुआ। तो अब ये है कि किसी तरीके से अरविंद केजरीवाल को गिरफ्तार किया जाए, अरविंद केजरीवाल को जेल में डाला जाए, इनके बड़े बड़े नेताओं को जेल में डाला जाए और आम आदमी पार्टी को समाप्त किया जाए। ਇਜ਼ਰਾਈਲ ਦੇ ਰਾਸ਼ਟਰਪਤੀ ਇਸਹਾਕ ਹਰਜ਼ੋਗ ਨੇ ਕਿਹਾ ਹੈ ਕਿ ਹਮਾਸ ਲੜਾਕਿਆਂ ਦਾ ਸਮੂਹ ਯਹੂਦੀ ਅਤੇ ਅਰਬ ਨਾਗਰਿਕਾਂ ਵਿਚਕਾਰ ਨਫ਼ਰਤ ਭੜਕਾਉਣਾ ਚਾਹੁੰਦਾ ਹੈ। ਦੁਸ਼ਮਣ ਸਾਡੇ ਅੰਦਰ ਯਹੂਦੀ ਨਾਗਰਿਕਾਂ ਅਤੇ ਅਰਬ ਨਾਗਰਿਕਾਂ ਵਿਚਕਾਰ ਨਫ਼ਰਤ ਨੂੰ ਭੜਕਾਉਣਾ ਚਾਹੁੰਦਾ ਹੈ। ਅਜਿਹੇ ਯਤਨਾਂ ਦਾ ਸਖਤ ਵਿਰੋਧ ਕੀਤਾ ਜਾਣਾ ਚਾਹੀਦਾ ਹੈ। उन्होंने कहा कि सानू अपने अंदर ਵੱਖ-ਵੱਖ ਸਮੂਹਾਂ ਪ੍ਰਤੀ ਦੁਸ਼ਮਣੀ, ਨਸਲਵਾਦ ਅਤੇ ਹਿੰਸਾ ਦੇ ਕਿਸੇ ਵੀ ਰੂਪ ਨੂੰ ਖਤਮ ਕਰਨਾ ਚਾਹੀਦਾ ਹੈ। CNN ਨੇ ਬੁੱਧਵਾਰ ਦੇਰ ਰਾਤ ਇੱਕ ਸੰਬੋਧਨ ਦੌਰਾਨ ਹਰਜ਼ੋਗ ਦੇ ਹਵਾਲੇ ਨਾਲ ਕਿਹਾ ਹੈ ਕਿ ਰਾਸ਼ਟਰਪਤੀ ਨੇ ਇਜ਼ਰਾਈਲ ਦੇ ਵਿੱਚ ਅਰਬ ਨਾਗਰਿਕਾਂ ਵੱਲੋਂ ਨਿਭਾਈ ਗਈ ਮਹੱਤਵਪੂਰਨ ਭੂਮਿਕਾ ਨੂੰ ਵੀ ਰੇਖਾਂਕਿਤ ਕੀਤਾ ਹੈ। ਹਰਜ਼ੋਗ ਨੇ ਇਜ਼ਰਾਈਲ ਵਿਰੁੱਧ ਮਨੋਵਿਗਿਆਨਿਕ ਮੁਹਿੰਮਾਂ ਦੇ ਵਿਰੁੱਧ ਵੀ ਚੇਤਾਵਨੀ ਦਿੱਤੀ ਹੈ। उन्होंने कहा है कि वो सानू वीडियो अफवाहां ਅਤੇ ਝੂਠ ਦੇ ਨਾਲ ਡਰਾਉਣਾ ਚਾਹੁੰਦੇ ਨੇ। ਉਹ ਸਾਨੂੰ ਮਨੋਵਿਗਿਆਨਿਕ ਤੌਰ ਤੇ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਸਾਡੀ ਨਿੱਜੀ ਅਤੇ ਰਾਸ਼ਟਰੀ ਭਾਵਨਾ ਨੂੰ ਠੇਸ ਪਹੁੰਚਾਉਂਦੇ ਹਨ। ਅਸੀਂ ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ। ਰਿਪੋਰਟਾਂ ਮੁਤਾਬਕ ਰਾਸ਼ਟਰਪਤੀ ਨੇ ਕਿਹਾ ਹੈ ਕਿ ਬੰਦਕਾਂ ਦੀ ਵਾਪਸੀ ਇਸ ਕਾਰਵਾਈ ਦੀ ਸਫਲਤਾ ਦਾ ਇੱਕ ਅਨਿੱਖੜਵਾਂ ਹਿੱਸਾ ਹੈ। ਇਹ ਵੀ ਦੱਸਦੀ ਹੈ ਕਿ ਤਾਜ਼ਾ ਹਮਲੇ ਤੋਂ ਬਾਅਦ ਗਾਜ਼ਾ ਦੇ ਇੰਡੋਨੇਸ਼ੀਆ ਹਸਪਤਾਲ ਦੇ ਨਿਰਦੇਸ਼ਕ ਨੇ ਕਿਹਾ ਹੈ ਕਿ ਘੱਟੋ-ਘੱਟ 80 ਲਾਸ਼ਾਂ ਲਿਆਂਦੀਆਂ ਗਈਆਂ ਨੇ ਅਤੇ ਮਲਬੇ ਵਿੱਚੋਂ ਹੋਰ ਲੋਕਾਂ ਨੂੰ ਵੀ ਕੱਢਿਆ ਜਾ ਰਿਹਾ ਹੈ। ਭਾਰਤ ਦੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਪੁਰਤਗਾਲ ਦੇ ਪ੍ਰਧਾਨ ਮੰਤਰੀ ਐਂਟੋਨੀਓ ਕੋਸਟਾ ਸਮੇਤ ਸੀਨੀਅਰ ਲੀਡਰਸ਼ਿਪ ਨਾਲ ਮੁਲਾਕਾਤ ਕੀਤੀ, ਜਿਸ ਦੇ ਵਿੱਚ ਰੱਖਿਆ, ਵਪਾਰ, ਨਿਵੇਸ਼, ਸੈਰ ਸਪਾਟਾ ਵਰਗੇ ਖੇਤਰਾਂ ਵਿੱਚ ਪ੍ਰਮੁੱਖ ਦੱਖਣੀ ਯੂਰਪੀ ਦੇਸ਼ ਦੇ ਨਾਲ ਭਾਰਤ ਦੇ ਸਬੰਧਾਂ ਨੂੰ ਮਜ਼ਬੂਤ ਕਰਨ ਬਾਰੇ ਚਰਚਾ ਕੀਤੀ ਗਈ। ਜੈਸ਼ੰਕਰ ਨੇ ਇਹ ਵੀ ਕਿਹਾ ਹੈ ਕਿ ਦੋਵਾਂ ਦੇਸ਼ਾਂ ਨੇ ਪੁਰਤਗਾਲ ਵਿੱਚ ਕੰਮ ਕਰਨ ਲਈ ਭਾਰਤੀ ਨਾਗਰਿਕਾਂ ਦੀ ਨਿਯੁਕਤੀ ਦੇ ਸਮਝੌਤੇ ਨੂੰ ਲਾਗੂ ਕਰਨ ਦੀ ਸਮੀਖਿਆ ਕੀਤੀ ਹੈ। ਉਹਨਾਂ ਕਿਹਾ ਹੈ ਕਿ ਇਸ ਲਈ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਜਾਵੇਗਾ। It's really good to be here and use this opportunity our bilateral cooperation, also discuss regional and global issues. This morning, actually, before I came here, I visited the Assembly of the Republic. I called on my old friend, President Augusto Santos Silva. We had a discussion on our political and parliamentary exchanges that I valued very much. Today, in our own meeting, we've had a very, very detailed assessment of our bilateral partnership. We see a lot of new energy and activities across several sectors. Trade and investment is clearly a strong driving force. Indian companies like Indian IT companies especially have made their mark in Portugal. I was also happy to see that Amul, which is our main milk and dairy company, is the first Indian regional sponsor of the Portuguese national football team. We are going to ask our joint economic committee to follow up on some of our discussions and see what more we could be doing in health, pharmaceuticals, renewable energy. We also discussed defense cooperation, startups, innovation as well. There was some talk between us on direct air connectivity because that is today a missing piece in the relationship. We're very confident that our exchanges would expand once we can progress on that. And both of us put a lot of weight on development of tourism, and that too would grow with direct air connectivity. As the Minister mentioned, we spoke about cultural cooperation. ਜਾਂਦਿਆਂ ਦੀ ਇੱਕ ਵਾਰ ਫਿਰ ਤੋਂ ਨਜ਼ਰ ਮਾਰ ਲੈਂਦੇ ਹਾਂ ਹੈਡਲਾਈਨਸ ਉੱਤੇ। 26 ਦਿਨ ਬਾਅਦ ਵੀ ਇਜ਼ਰਾਈਲ ਹਮਾਸ ਯੁੱਧ ਜਾਰੀ। ਗਾਜ਼ਾ ਦੇ ਸ਼ਰਨਾਰਥੀ ਕੈਂਪ ਉੱਤੇ ਹਮਲਾ, 195 ਫਲਸਤੀਨੀਆਂ ਸਮੇਤ 2 ਕਮਾਂਡਰਾਂ ਦੀ ਮੌਤ। ਮਹਿੰਗਾਈ ਅਤੇ ਆਰਥਿਕ ਝਟਕੇ ਨੂੰ ਘਟਾਉਣ ਲਈ ਜਾਪਾਨ ਸਰਕਾਰ ਦਾ ਵੱਡਾ ਫੈਸਲਾ, 17 ਟ੍ਰਿਲੀਅਨ ਯੇਨ ਤੋਂ ਵੱਧ ਖਰਚ ਕਰੇਗੀ ਸਰਕਾਰ। ਟੈਕਸ ਦੇ ਵਿੱਚ ਕਟੌਤੀ ਵੀ ਸ਼ਾਮਲ।
ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਝਟਕਾ। ਸ਼ਰਾਬ ਘੁਟਾਲਾ ਮਾਮਲੇ ਵਿੱਚ ਭੇਜਿਆ ਗਿਆ ਸੰਮਨ ਆਪ ਨੇ ਦੱਸਿਆ ਰਾਜਨੀਤੀ ਤੋਂ ਪ੍ਰੇਰਿਤ। ਸੋ ਫਿਲਹਾਲ ਦੇ ਲਈ ਵਰਲਡ ਨਿਊਜ਼ ਦੇ ਵਿੱਚ ਇੰਨਾ ਹੀ ਤੇ ਹੁਣ ਮੈਨੂੰ ਇਜਾਜ਼ਤ ਦਿਓ। ਧੰਨਵਾਦ।